जे तेन विश्वास है ता इदा नहीं दिखाओ रे होर कमेंट करके दस्यो फिर इनू भी पता लग जाए कमेंट विच भाई इदे नाल भी ज्यादा नॉलेज पत्तियां नु कटना है हरे हरे तोड़ने ना बस लाल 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 नहीं पत्त हूं देख लो आप ही लग भी कहंदी मैं भी तोड़ लेने हूं मैं इनू कहन डांड है पत्ते तोड़ंदा कि नहीं जिदा इंडिया ने सा कोई एकदे प्लांट मैं तोड़ के की करना हैगा जिदा बहर आए पे सी बहर बैठे से असी जे जिदा इन्हों की आदत है जी बहर ना चलते फिरते कि जिदा जड़ी बूटिया वगैरह कुछ देख लेना तो इन्होंने ना सर्च करनी शुरू कर देनी कि लगा पिया ये की लगा पिया तो हूँ ना मैंने घूमते फिरते कहते इन बाथू लगा पिया कहें मैं क्या एवं बाथू है कहें नहीं बाथू ही है मैं मानती नहीं पी क्योंकि मैंने इन्नी नॉलेज है नहीं मैंने है नहीं गा पता है ना तो मैं क्या एवं ना कोई जड़ी बूटिया तुम कही जाओ बाथू कहें नहीं मैं ना हूँ तोड़ना यह कहें बाथू मैं एवं तोड़ना छड़ो परे रहन दो तो फटोफट ना भजे गए इन्होंने ना शुरू करता देखना कि तोड़न लग गए बाथू मैं तो मैं कही जानी भी हाँ रहन दो तो ना मानते नहीं पे नहीं कहते मैं तो तोड़ूंगा तोड़ूंगा तो है ही बाथू है कहें लै भी अज तक घूमते फिरते कहते बाथू मिल गया तो चलो मैं दिखानी है की करते पे है स्वागत है थोड़ा सारे का साडे रितु रमेश ब्लॉग्स से तो हूँ मैं तुम्हें दिखानी है की करते पे है आ देखो लगे भी अपना काम कहते नहीं जी ये है ही बाथू है दसो भले की करते पे तुम मैं बाथू का पेड़ लग गया इतने लोगों को पता ही नहीं जगह जगह से बाथू लग गया इस करके मैं दसा बाथू की सब्जी बहुत सोनी बनती है तू खाधी करी खाधी साग सूग च पाई बाथू बाथू कि मैं कही जानी ना बाथू है नहीं कोई जड़ी बूटी है पर मैं पता है कि बाथू है और बाथू की जी जी सब्जी होंगी ज्यादा करके जी बाथू का प्लांट होंगे ना वो सर्दियों में ही होंगे ये समझे क्योंकि यदि तस्वीर जी होंगी ना यदि गर्म होंगी है बाथू की तस्वीर इस करके सर्दियों में ही होता है इस करके मैं पत्ते लाने पत्तियों ना सब्जी बहुत सोहनी बनती है पत्ते पत्ते लाना है देखो भला बाथू है भला या आ देखना लागे जाके देखते आना आ बाथू ही है जो बड़ा हो जाता ना प्लांट लाल लाल हो गए पत्ते सूख गए ए नहीं जो तो बड़े हो जाते थोड़े प्लांट फिर लगी समझ नहीं जो तो नॉर्मल तेन पता जो असं साग च पाते हैं पंजाब दे पाते साग बनाते हैं बाथू पाते हैं तो वो पता की करते होंगे उस कहते निके निके प्लांट नहीं होंगे निके निके यही होंगे बाथू के निके निके प्लांट वो जो लैके ना पूले होंगे उन्होंने बच्चे कट के ना सलाद मिक्स कर देंगे पर उ प्लांट जो एडे बड़े हो चुके हुए जो एडे बड़े हो गए तो फिर इदा ही शेप होंगी पत्तिया की जो पत्ते तो कूले है ना असं पत्तिया की सब्जी बना सकते जिदा पालक की सब्जी आलू पालक बाथू की सब्जी बना सकते हैं समझ लगी कि नहीं इस करके मैं जो काम करता मैं कर लें ठीक है जो तेनाली बाथू ही देखो आई है ना रस्ते जी तुरदे तुरदे कहंदे ना बदामा दा आया पेड़ मैं क्या एवं बदामा दा आया मैं मन्ना ना कहंदे नहीं बदामा दा ही है पता इन्होंने की किया उत्थे फट्टे फुट्टे मार के ना बदाम बदूम ला ले पिछों गिरी कढ़ के मैनू खवाई फिर मैनू यकीन होया मैं सही गल है ये तो वाकई बदाम है अड़ियो कहंदे तू यकीन नहीं करदी अपना काम लगे ही है कहते ना ना तेन आलू बाथू की सब्जी हूं ना खुआ के ही छड़नी है हरी सब्जी है कहते कि विटामिन होंगे सर्दियों च इतने गोरियां नूं पता ही नहीं इहदे बारे नहीं ये तो है गोरियां नूं जगह जगह देखी है लगी भी है कितने कितने लगी पर पता है नहीं लोगों नूं सानूं तां पता है पंजाब तों पिछे बिलोंग करदे एग्रीकल्चर वाले नॉलेज है ही मैं कहने कि चलो ता कि एक टाइम की सब्जी खावां नाले विटामिन ए बी सी डी ई जिहदी कमी पेशी अपने आप ही पूरी हो जूगी नाले कहंदे हुंदे आ रंग रंग रूप जिहड़ा गोरा चिट्टा हुंदा है हरे पत्तियां वाली सब्जी खानी चाहीदी है जिहदे पालक खांदे ना एदां ही बाथू हां आलू पालक तां खांदा उहनूं तां ज्यादा करे साग ही पा के खांदे ना पर बाथू ते आलू की सब्जी भी ए1 हुंदी है समझे मैं तेनूं बाथू दा आलू खाऊंगा मैं भी आलू बाथू दी सब्जी खवा देनी हुण इहनां नूं मैं क्या जे तेनूं विश्वास है तां इदां नहीं दिखाओ रे होर आ देख आ दसणे पत्ते आ देखो ही तुसीं साग च पाते तां मैनूं पता जिहड़े तां हैगे जान पछाण वाले कि मैनूं कमेंट करके दस्सिओ ये बाथू दे पत्ते ही है ना ये बाथू दे पत्ते ही है
ਠੀਕ ਹੈ ਕਮੈਂਟ ਕਰਕੇ ਦੱਸਿਓ ਫਿਰ ਇਹਨੂੰ ਵੀ ਪਤਾ ਲੱਗ ਜਾਏ ਕਮੈਂਟ ਵਿੱਚ ਭਾਈ ਇਹਦੇ ਨਾਲ ਵੀ ਜ਼ਿਆਦਾ ਨੌਲੇਜ ਵਾਲੇ ਬੰਦੇ ਬਹੁਤ ਹੈ ਇਹ ਆਪਣੇ ਆਪ ਨਹੀਂ ਉਦਾਂ ਸਾਗ ਚ ਪਾਉਂਦੇ ਉਹ ਤਾਂ ਮੈਨੂੰ ਪਤਾ ਸੀਗਾ ਜਿੱਦਾਂ ਉਹ ਫਿਰ ਨਿੱਕੇ ਪਰ ਐਦਾਂ ਨਹੀਂ ਪਛਾਣ ਮੈਨੂੰ ਉਹ ਹੁੰਦੇ ਕੂਲੇ ਨਿੱਕੇ ਨਿੱਕੇ ਪਲਾਂਟ ਹੁੰਦੇ ਨਾ ਉਹਨੂੰ ਕਰਕੇ ਉਹਨੂੰ ਪੱਚ ਐ ਕੱਟ ਲੈਂਦੇ ਉਹ ਦਸਤ ਜਿਹੜੀ ਹੁੰਦੀ ਨਾ ਉਹਨਾਂ ਕੱਟ ਕੇ ਛੋੜਦੇ ਇਹ ਵੱਡੇ ਹੋ ਗਏ ਨਾ ਤਾਂ ਪਲਾਂਟ ਫਿਰ ਇਦਾਂ ਦਾ ਰੂਪ ਹੁੰਦਾ ਇਹਨਾਂ ਦਾ ਲੱਗੀ ਸਮਝ ਨਹੀਂ ਆਹ ਗੱਲ ਬਾਤ ਸਮਝੋ ਸਮਝੋ ਕੁਛ ਸਮਝੇ ਤੋੜ ਦਾ ਪਏ ਹੁਣ ਮੈਂ ਵੀ ਦੇਖ ਲੈਣੀ ਹੈ ਮੈਨੂੰ ਵੀ ਪਤਾ ਹੋਣਾ ਚਾਹੀਦਾ ਅੱਗੇ ਤੋਂ ਕਦੀ ਤੋੜਨਾ ਹੋਵੇ ਤਾਂ ਤੋੜਨਾ ਹੋਵੇ ਸਬਜ਼ੀ ਬਣਾਣੀ ਹੋਵੇ ਤਾਂ ਮੈਨੂੰ ਵੀ ਪਤਾ ਹੋਣਾ ਚਾਹੀਦਾ ਇੱਕ ਇੱਕ ਟਾਈਮ ਦੀ ਸਬਜ਼ੀ ਬਣ ਜਾਂਦੀ ਬਹੁਤ ਵਧੀਆ ਸਹੀ ਗੱਲ ਆਲੂ ਤਾਂ ਹਰ ਜਗ੍ਹਾ ਮਿਲ ਹੀ ਜਾਂਦੇ ਆ ਪੱਤੇ ਤਾਂ ਹਰੇ ਸਬਜ਼ੀਆਂ ਮਿਲਣ ਦੀਆਂ ਅਸੀਂ ਕਿਹੜੀ ਚਰੀ ਬੂਟੀ ਕਹਿੰਦੇ ਪਰ ਮੈਨੂੰ 100% ਸ਼ੋਰ ਹੈ ਕਿ ਹੈ ਇਹ ਬਾਥੂ ਹੈ ਉਹ ਵੀ ਤੋੜ ਲੈ ਆ ਮੈਂ ਵੀ ਦੇਖ ਲੈਂਦੀ ਇਹ ਹੈਗੇ ਵੱਡੇ ਪ੍ਰਾਂਡ ਸਿਰ ਪੱਤੇ ਤੋੜਨੇ ਪੱਤਿਆਂ ਨੂੰ ਕੱਟਣਾ ਅਸੀਂ ਹਰੇ ਹਰੇ ਤੋੜਨੇ ਨੇ ਮਸਾਲਾ ਲਾਲ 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 ਤੋੜ ਲੈ ਬਾਅਦ ਸਫਾਈ ਹੋ ਜਾਂਦੀ ਹੈ ਕਹਿਣ ਦਾ ਮਤਲਬ ਹੈ ਕਿ ਜਿਹੜੇ ਪੱਤੇ ਪੱਤੇ ਤੋੜਨੇ ਤਾਂ ਗੁੱਛਾ ਨਹੀਂ ਆ ਆ ਪੱਤਿਆਂ ਦਾ ਇਹ ਨਹੀਂ ਕਿ ਟਾਹਣੀ ਤੋੜ ਲੈਣੀ ਹੈ ਪੱਤਾ ਤੋੜਿਆ ਇਹ ਘਰ ਜਾ ਕੇ ਫਿਰ ਕੱਲੇ ਕੱਲੇ ਕਰਕੇ ਧੋਗੇ ਦੋ ਕੁ ਵਾਰੀ ਤੂੰ ਜੇ ਕੱਟ ਕੇ ਸੁੱਟਣੇ ਨਾ ਆ ਦੇਖੀਏ ਹੈ ਤੂੰ ਯਾਦ ਕਰੇਂਗੀ ਤੂੰ ਰੋਜ਼ ਐ ਲਫਾਫੇ ਲੈ ਕੇ ਤੁਰੇ ਤੁਰ ਬੈਠਾ ਕਰਨਾ ਤੇ ਫਿਰ ਇਹ ਤਾਂ ਅਸੀਂ ਕੁਦਰਤੀ ਇੱਥੇ ਬੈਠੇ ਪਏ ਸੀਗੇ ਤੇ ਨਾ ਇਹ ਕਹਿੰਦੀ ਤਾਂ ਕੰਡੇ ਕੰਡੇ ਬਾਥੂ ਲੱਗਾ ਪਿਆ ਦੋੜੇ ਫੜੋ ਫਟੀ ਰੀਤੂ ਮੈਡਮ ਦੇਖਦੇ ਪਏ ਮੈਨੂੰ ਕਹਿਣ ਡੇ ਸਿਖਾਉਣ ਡੇ ਦੀ ਨਾ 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 ਹੈ ਨਹੀਂ ਬਾਥੂ ਦੇਖ ਲਓ ਆਪ ਹੀ ਲੱਗ ਪਈ ਕਹਿੰਦੀ ਮੈਂ ਵੀ ਤੋੜ ਲੈਣੇ ਹੁਣ ਮੈਨੂੰ ਕਹਿਣ ਡੇ ਹੋਰ ਹੀ ਬੂਟੀ ਨਾਲ ਕੋਈ ਪੈਰ ਵਿੱਚ ਸੁੱਟ ਦਵੀਂ ਸਬਜ਼ੀ ਦੇ ਨਾਲ ਕੋਈ ਹੋਰ ਜੜੀ ਬੂਟੀ ਝਰੀ ਲੀ ਕਿਤੇ ਮਿਕਸ ਕਰ ਦਈ ਲੱਗੀ ਪਈ ਨਾ ਦੇਖਿਆ ਜਦੋਂ ਪਤਾ ਲੱਗ ਗਿਆ ਲੱਗ ਪਈ ਆਪ ਹੀ ਪਤਾ ਨਾ ਵਿਟਾਮਿਨ ਏ ਬੀ ਸੀ ਡੀ ਈ ਕੇ ਸਾਰੇ ਵਿਟਾਮਿਨ ਹੁੰਦੇ ਜੀ ਕਹਿਣ ਦਾ ਮਤਲਬ ਵਿਟਾਮਿਨਸ ਹੁੰਦੇ ਇਹਦੇ ਵਿੱਚ ਹਰੀ ਪੱਤੇਦਾਰ ਸਬਜ਼ੀਆਂ ਦੇ ਵਿੱਚ ਹਾਂ ਇਹ ਕਿੱਦਾਂ ਲੱਗੀ ਪਈ ਹੁਣ ਕਰ ਲਓ ਕਰੋ ਸ਼ਾਬਾਸ਼ ਹਾਂਜੀ ਮੈਡਮ ਜੀ ਕਿੱਦਾਂ ਮਜ਼ਾ ਆਉਂਦਾ ਪੱਤੇ ਤੋੜਨ ਦਾ ਕਿ ਨਹੀਂ ਸਾਗ ਦੇਖਿਆ ਸਾਗ ਨਹੀਂ ਮੇਰੀ ਗੱਲ ਸੁਣ ਦੇਖੋ ਇੰਨਾ ਕੀ ਪਤਾ ਇਹਨੂੰ ਸਾਗ ਪੁੱਛੇ ਐਡੇ ਐਡੇ ਵੱਡੇ ਪਲਾਂਟ ਹੁੰਦੇ ਉਹਦੇ ਸਾਗ ਹੁੰਦਾ ਛੋਟੇ ਛੋਟੇ ਬੈਠ ਕੇ ਉਹ ਕੱਟੇ ਜਾਂਦੇ ਸਮਝੇ ਦਾਤੀਆਂ ਦੇ ਨਾਲ ਹੁਣ ਲੱਗੀ ਦੇਖੀ ਕਿਤੇ ਹੋਰ ਜਿਹੜੀ ਬੂਟੀਆਂ ਸੁੱਟਦੀ ਕਿਤੇ ਵਿੱਚ ਲੈ ਵੀ ਲਾਤਾ ਵੀ ਲਾਤਾ ਕੰਮ ਇੱਦਾਂ ਜੀ ਕਹਿੰਦੇ ਉਹ ਸ਼ਰਾਬੀ ਕਿਹੜਾ ਬੈਸਟ ਸ਼ਰਾਬੀ ਪਤਾ ਕਿਹੜਾ ਹੁੰਦਾ ਜਿਹੜਾ ਦੂਜੇ ਨੂੰ ਵੀ ਸ਼ਰਾਬੀ ਬਣਾ ਦੇਵੇ ਅਤੇ ਜਿਹੜਾ ਬੈਸਟ ਭਗਤ ਪਤਾ ਕੀ ਹੁੰਦਾ ਜਿਹੜਾ ਦੂਜੇ ਨੂੰ ਵੀ ਭਗਤੀ ਚਲਾ ਦੇਵੇ ਅਤੇ ਜਿਹੜਾ ਕਿ ਐਗਰੀਕਲਚਰ ਵਾਲਾ ਬੰਦਾ ਜਿੱਦਾਂ ਹੁਣ ਜੜੀ ਬੂਟੀ ਤੋੜਦਾ ਸੀ ਪਹਿਲੇ ਨਾ ਨਾ ਕਰਦੀ ਸੀ ਇਹਨੂੰ ਵੀ ਜੜੀ ਬੂਟੀਆਂ ਵੱਢਣੇ ਲਾਤਾ ਫਿਰ ਅਸੀਂ ਵੀ ਐਗਰੀਕਲਚਰ ਵਾਲਾ ਕੰਮ ਵਧਾ ਦਿੱਤਾ ਕਿ ਆਹ ਸੁਣ ਲਓ ਵੀ ਇਹਨੂੰ ਵੀ ਨੌਲੇਜ ਹੈਗੀ ਇਹਦੇ ਬਾਰੇ ਲੱਗੀ ਰਹਿ ਲੱਗੀ ਰਹਿ ਇੱਦਾਂ ਨਾ ਸਾਡੇ ਨਾ ਇੱਥੇ ਕਿਤੇ ਵੀ ਛੋਟੇ ਛੋਟੇ ਤਾਂ ਇੱਦਾਂ ਦੇ ਪਹਾੜ ਜੇ ਤਾਂ ਹੈਗੇ ਹੀ ਹੈਗੇ ਨਾ ਜਿੱਦਾਂ ਬੂਟੀਆਂ ਲੱਗੀਆਂ ਨੇ ਸਾਰੀ ਜਗ੍ਹਾ 'ਤੇ ਤਾਂ ਨਹੀਂ ਲੱਗੇ ਹੁੰਦੇ ਕੋਈ ਇੱਦਾਂ ਦੀ ਜਗ੍ਹਾ ਹੁੰਦੀ ਜਿੱਥੇ ਸਪੈਸ਼ਲ ਬਾਥੂ ਦੇ ਹੀ ਪਲਾਂਟਸ ਮਿਲਦੇ ਹੈਗੇ ਇੱਦਾਂ ਹੀ ਬੈਠੇ ਪਏ ਸੀ ਇੱਥੇ ਤਾਂ ਮੈਂ ਕਿਹਾ ਚੱਲ ਦੇਖਦਾ ਅਤੇ ਮੇਰੀ ਨਜ਼ਰ ਪੈ ਗਈ ਇੱਥੇ ਹੋਰ ਕੁਛ ਨਹੀਂ ਆ ਹੁਣ ਲੱਗੀ ਪਈ ਨਾ ਦੇਖੋ ਮੈਨੂੰ ਕਹਿੰਦੇ ਤੁਸੀਂ ਇੱਕ ਪਾਸੇ ਹੋ ਜਾਓ ਮੈਂ ਕਾਰ ਤਾਰ ਲੈਣੀ ਹੈ ਗ੍ਰਸਤੀ ਚਲਾਉਣ ਵਾਲੀ ਭਾਈ ਹੁਣ ਪਤਾ ਸਬਜ਼ੀ ਇੱਕ ਟਾਈਮ ਦੀ ਨਿਕਲ ਜਾਣੀ ਹੈ ਜੇ ਤੈਨੂੰ ਵਧੀਆ ਲੱਗੂਗੀ ਤਾਂ ਹੀ ਮੁੜ ਕੇ ਤੋੜੇਂਗੀ ਤੂੰ ਠੀਕ ਹੈ ਪਹਿਲੇ ਬਣਾ ਕੇ ਖਿਲਾਵਾਂਗਾ ਮੈਂ ਤੈਨੂੰ ਆਹ ਦੇਖੋ ਇੱਦਾਂ ਨਹੀਂ ਛੋਟੇ ਛੋਟੇ ਪਹਾੜ ਤਾਂ ਸਾਡੇ ਨੋਰਮਲੀ ਸੈਰ ਸੂਰ ਕਰਨ ਨਿਕਲੀ ਤਾਂ ਹੁੰਦੇ ਹੀ ਇੱਧਰ ਆ ਨਾ ਕਿੱਦਾਂ ਸੋਹਣਾ ਤੁਹਾਨੂੰ ਥੋੜ੍ਹਾ ਜਿਹਾ ਮਤਲਬ ਵਿਊ ਸ਼ੂਟ ਕਰ ਦੇਵਾਂ ਕਿੱਦਾਂ ਚਲੀਏ ਮੈਡਮ ਕਿ ਹੋਰ ਪੱਤੇ ਕਰਨੇ ਤੱਕ ਚਲੀਏ ਹੈਂ ਹੋ ਗਏ ਬਥੇਰੇ ਗੁਜ਼ਾਰਾ ਹੋ ਜੂਗਾ ਇੱਕ ਟਾਈਮ ਦਾ ਹਜੇ ਤੱਕ ਵੀ ਇਹਨੇ ਮੇਰੇ 'ਤੇ ਵਿਸ਼ਵਾਸ ਨਹੀਂ ਹੋਣਾ ਇਹਨੇ ਕਹਿਣਾ ਪਹਿਲੇ ਤੁਸੀਂ ਗਾਓ ਕੋਈ ਨਹੀਂ ਹਾਂ ਵੀ ਇਹ ਕਮੈਂਟ ਵਿੱਚ ਇਹ ਚੀਜ਼ ਆ ਜ਼ਰੂਰ ਦੱਸਿਓ ਤਾਂ ਜੋ ਅੱਗੇ ਤੋਂ ਨਾ ਕੋਈ ਵੀ ਨਾ ਰੋਡ ਦੇ ਕੰਢੇ ਜਿਹੀ ਜੜੀ ਬੂਟੀ ਮਿਲੇ ਝੱਟ ਟੁੱਟ ਕੇ ਪੈ ਜਾਵੇ ਚੱਲ ਫਿਰ ਚੱਲ ਚੱਲਦੇ ਹਾਂ ਫਿਰ ਚੱਲ ਮੈਂ ਤੇਰਾ ਥੋੜ੍ਹੀ ਮਦਦ ਕਰਾਉਣਾ ਉਹਨਾਂ ਘਰ ਚੱਲੇ ਪਏ ਸੀ ਅਸੀਂ ਤੁਰੇ ਤੇ ਰਸਤੇ ਤੁਰੇ ਤੁਰੇ ਕਹਿੰਦੇ ਨਹੀਂ ਇਹ ਸਰੋਂ ਲੱਗੀ ਪਈ ਹੁਣ ਕਹਿੰਦੇ ਸਰੋਂ ਆਏ ਆ ਦੇਖਿਓ ਭਲਾ ਸਰੋਂ ਹੈ ਹਾਂ ਸਰੋਂ ਹੈ ਆ ਸਰੋਂ ਦੇ ਫੁੱਲ ਹੈ ਦੇਖ ਲੱਗੇ ਆ ਸਰੋਂ ਦੇ ਫੁੱਲ ਨਾਲ ਹੋਰ ਤਾਂ ਸਰੋਂ ਦੀਆਂ ਫਲੀਆਂ ਵੀ ਲੱਗੀਆਂ ਹੋਈਆਂ ਆ ਦੇਖ ਆ ਧਿਆਨ ਨਾਲ ਦੇਖਾ ਸਰ ਨਿੱਕੀ ਨਿੱਕੀਆਂ ਸਰੋਂ ਦੇ ਫਲੀਆਂ ਤੁਸੀਂ ਖੇਤੀਬਾੜੀ ਨਾ ਕੀਤੀ ਅਸੀਂ ਤਾਂ ਭਾਈ ਛੋਟੇ ਤੇ ਬਹੁਤ ਕੁਛ ਕੀਤਾ ਪਿਆ ਆ ਦੇਖ ਲੈ ਆ ਸਰੋਂ ਦੀਆਂ ਫਲੀਆਂ ਦੇਦੀਆਂ ਪਈਆਂ ਵਿੱਚ ਨਿੱਕੀ ਨਿੱਕੀ ਲੱਗੀਆਂ ਆ ਸਰੋਂ ਦਾ ਫੁੱਲ ਹੈ ਤੇ ਸਰੋਂ ਦਾ ਸਾਗ ਬਣਦਾ ਜੋ ਛੋਟੇ ਛੋਟੇ ਪਲਾਂਟ ਨਹੀਂ ਹੁੰਦੇ ਉਹਦੇ ਪੱਤੇ ਪੱਤੇ ਕੱਢ ਲੈਂਦੇ ਸਰੋਂ ਦਾ ਸਾਗ ਬਣਾਉਂਦੇ ਹੈਗੇ ਉਹੀ ਚੀਜ਼ ਹੈ ਨਾ ਕਿਸੇ ਚੀਜ਼ ਦੀ ਦੇਖ ਲਓ ਸਰਚਿੰਗ ਲੱਗੀ ਨਾ ਮੈਂ ਤਾਂ ਦੱਸਣ ਡਿਆ ਮੈਂ ਨਹੀਂ ਤੋੜਦਾ ਕਿਉਂਕਿ ਇੱਕ ਤੇ ਪਲਾਂਟ ਮੈਂ ਤੋੜ ਕੇ ਕੀ ਕਰਨਾ ਹੈਗਾ ਅੰਦਰ ਵੀ ਹੈਗੇ ਫਿਰ ਤਾਂ ਹੈ ਨਾ ਅੰਤਲੇ ਪਾਸੇ ਪਰ ਲੋਕ ਕੀਤਾ ਪਿਆ ਹੁਣ ਹਾਂ ਦੇਖੋ ਅੰਦਰ ਪੀਲੇ ਪੀਲੇ ਫੁੱਲ ਲੱਗੇ ਬਾਹਰ ਲਾਈ ਵੀ ਨਾ ਗੈਰੇ ਨਹੀਂ ਕੀਤਾ ਵੇ ਹੁਣ ਅਸੀਂ ਘਰ ਚੱਲੇ ਪਏ ਸੀ ਤੇ ਤੁਰਦੇ ਤੁਰਦੇ ਫਿਰ ਉਹ ਰਸਤੇ 'ਚ ਪਤਾ ਕੀ ਕਹਿੰਦੇ ਕਹਿੰਦੇ ਆ ਮਿੱਠੀ ਸੌਂਫ ਲੱਗੀ ਵੀ ਮਿੱਠੀ ਸੌਂਫ ਸੀਗੀ ਤੇ ਹੱਸਦੀ ਫਿਰ ਮੁੜ ਕੇ ਇਦਾਂ ਜਿੱਦਾਂ ਕਿ ਜਿੱਦਾਂ ਮੈਨੂੰ ਨੌਲੇਜ ਹੈ ਨਹੀਂ ਦੇਖੋ ਮੈਂ ਕਿਹਾ ਇਹਨੂੰ
ਕੀ ਹੈ ਜਿਹੜਾ ਬਾਥੂ ਹੈ ਬਾਥੂ ਦੇ ਪਲਾਂਟਸ ਹੈ ਹਨਾ ਤੇ ਉਹਦੇ ਵਾਸਤੇ ਵੀ ਹੱਸੀ ਇਹ ਬਾਅਦ ਚੋਂ ਕੀ ਹੈ ਉਹ ਬਾਥੂ ਦੇ ਪਲਾਂਟ ਦੇ ਪੱਤਿਆਂ ਨੂੰ ਬੜੇ ਆਰਾਮ ਨਾਲ ਤੋੜਨ ਲੱਗ ਪਈ ਆਹ ਸਬਜ਼ੀ ਬਣ ਜਾਣੀ ਸਬਜ਼ੀ ਬਣ ਜਾਣੀ ਹਨਾ ਫਿਰ ਬਾਅਦ ਜਿਹਨੇ ਮੈਂ ਦੱਸਿਆ ਕਿ ਇਹ ਸਰੋਂ ਹੈ ਤਾਂ ਵੀ ਨਹੀਂ ਮੰਨੀ ਤਾਂ ਵੀ ਵੀਡੀਓ ਬਿਨਾਂ ਗੱਲੋਂ ਬਣਾਈ ਜਾਂਦੀ ਮੈਂ ਦੱਸਿਆ ਕਿ ਆਹ ਵੀਰ ਆਹ ਦੇਖਣਾ ਸਰੋਂ ਸਰੋਂ ਦੀਆਂ ਫਲੀਆਂ ਦੱਸੀਆਂ ਵਿਸ਼ਵਾਸ ਹੋ ਗਿਆ ਹੁਣ ਮੈਨੂੰ ਮਿਲਿਆ ਮੈਂ ਦੱਸਦਾ ਤੁਹਾਨੂੰ ਮੈਂ ਤੁਹਾਨੂੰ ਵੀ ਦੱਸ ਦੇਣਾ ਹੁਣੀ ਮੈਂ ਜਾ ਕੇ ਦੱਸਾਂ ਦੁਬਾਰਾ ਫਿਰ ਮਿਲ ਕੇ ਰਹਿਣ ਦੋ ਬੜੀ ਮਿੱਠੀ ਸੌਂਫ ਸਾਡੇ ਤੇ ਨਾ ਕੰਡੇ ਕੰਡੇ ਲੱਗੀ ਹੁੰਦੀ ਹੈ ਨਾ ਕਿਤੇ ਵੀ ਜਿਹੜਾ ਮੂੰਹ ਚ ਨਾ ਪਾਏ ਹੋਣ ਬਸ ਜੜੀਆਂ ਬੂਟੀਆਂ ਵਿੱਚ ਥੋੜੀ ਮਿੱਠੀ ਸੌਂਫ ਇਹਨੂੰ ਮੈਂ ਕਿਹਾ ਮਿੱਠੀ ਸੌਂਫ ਹੈ ਇਹ ਕਹਿੰਦੇ ਨਹੀਂ ਇਹ ਮਿੱਠੀ ਸੌਂਫ ਨਹੀਂ ਪਹਾੜੀ ਸੌਂਫ ਨਹੀਂ ਕਹਿੰਦੀ ਪਹਾੜੀ ਸੌਂਫ ਮਿੱਠੀ ਸੌਂਫ ਉਹ ਮੈਨੂੰ ਕਿਹਾ ਕਿ ਹੋਰ ਹੁੰਦੀ ਹੈ ਮਿੱਠੀ ਹੋਰ ਹੁੰਦੀ ਮਤਲਬ ਸਵਾਦ ਉਹਦਾ ਦੱਸਿਆ ਮੈਂ ਦੱਸਣੇ ਆ ਸਵਾਦ ਹੋ ਜਾਂਦਾ ਉਹ ਮੈਂ ਉਹਦੇ ਫੁੱਲ ਦੀਆਂ ਕੱਚੀ ਕੱਚੀਆਂ ਜਿਹੜੀਆਂ ਡੁੱਡੀਆਂ ਨੇ ਦੇਣੇ ਕਿਨੇ ਗਿਆ ਉਹਨਾਂ ਨੂੰ ਮੈਂ ਪੀਸ ਕੇ ਮੂੰਹ 'ਚ ਖਾਧਾ ਵੀ ਔਰ ਦੱਸਿਆ ਵੀ ਔਰ ਹੱਥਾਂ 'ਚ ਮਲ ਕੇ ਨਾ ਚੰਗੀ ਤਰ੍ਹਾਂ ਮੈਂ ਕਿਹਾ ਸੂਹ ਮੇਰੇ ਹੱਥ ਸਮੈਲ ਕਹਿੰਦੀ ਹਾਂ ਮਿੱਠੀ ਸੌਂਫ ਦੀ ਜਾਂਦੀ ਹੈ ਮੈਂ ਕਿਹਾ ਜਦ ਮੈਂ ਖਾ ਲਿਆ ਚੰਗਾ ਆਪਣਾ ਤੇਰੇ ਸਾਹਮਣੇ ਤੂੰ ਵਿਸ਼ਵਾਸ ਹੀ ਨਹੀਂ ਕਰਦੀ ਨੌਲੇਜ ਪੂਰੀ ਹੈ ਨਹੀਂ ਗੀ ਪਰ ਆਪਣੇ ਆਪ ਨੂੰ ਸ਼ੋਅ ਕਰਦੀ ਮੈਨੂੰ ਬਹੁਤ ਨੌਲੇਜ ਹੈ ਬਸ ਅੱਗੇ ਤੁਸੀਂ ਸਮਝ ਗਏ ਹੋਗੇ ਕਿ ਆਪਣਾ ਤਾਂ ਵੀ ਚੱਲਿਆ ਪਿਆ ਕੰਮ ਸਮਝ ਲਓ ਇੱਕ ਟਾਈਮ ਦੀ ਸਬਜ਼ੀ ਤਾਂ ਜੀ ਤੋੜ ਲਈ ਮੈਂ ਦੇਖਿਆ ਆ ਗਈ ਨਾ ਗੱਲ ਉੱਥੇ ਇੱਕ ਟਾਈਮ ਦੀ ਆਲੂ ਬਾਥ ਵੀ ਕਹਿੰਦੇ ਸਬਜ਼ੀ ਤੈਨੂੰ ਖਵਾਏ ਦੇਣੀ ਹੁਣ ਮੈਂ ਕਿਹਾ ਚਲ ਦੇਖਦੇ ਆ ਤੂੰ ਅਗਰ ਬਾਥੂ ਦੀ ਹਰੇ ਪੱਤੇ ਪਾਲਕਾਂ ਦੀ ਸਬਜ਼ੀ ਖਾਏਗੀ ਰੰਗ ਹੋਰ ਗੋਰਾ ਚਿੱਟਾ ਹੋ ਜਾਊਗਾ ਸਾਡਾ ਆਹ ਦੇਖ ਤਾਂ ਕਿੱਦਾਂ ਨੂਰ ਆਣ ਡਿਆ ਕਿੱਦਾਂ ਕਾਲੇ ਹੋ ਜਾਂਦੇ ਤੂੰ ਤਾਂ ਹੀ ਤਾਂ ਖਾਣ ਡਿਆ ਤੈਨੂੰ ਕਹਿੰਦਾ ਹਰੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਤੇ ਮੈਂ ਤਾਂ ਕਹਿੰਦਾ ਕਿ ਦੇਖੋ ਜੀ ਹਾਸੇ ਮਜ਼ਾਕ ਵਿੱਚ ਹੀ ਆ ਮੈਡਮ ਜੀ ਨੇ ਝੱਲੇ ਜੇ ਵਿੱਚ ਹੀ ਵਲੌਗ ਬਣਾ ਕੇ ਰੱਖਦਾ ਇਹਨੇ ਤੇ ਮੈਂ ਕਿਹਾ ਚਲੋ ਵਲੌਗ ਨੂੰ ਕਿੱਡਾ ਲੰਬਾ ਖਿੱਚੀ ਜਾਣਾ ਲੋਕਾਂ ਦੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਕੀ ਬਾਥੂ ਸੀਗਾ ਨਾ ਬਾਥੂ ਸੀਗਾ ਨਾ ਉਹ ਬਾਥੂ ਦੇ ਪਰਾਂ ਮੈਨੂੰ ਇਹ ਜ਼ਰੂਰ ਕਮੈਂਟ ਕਰਕੇ ਦੱਸ ਦਿਓ ਇਹਨੂੰ ਮੇਰੇ ਤੇ ਥੋੜਾ ਵਿਸ਼ਵਾਸ ਹੋ ਜਾਵੇ ਸਰੋਂ ਹੀ ਸੀ ਜਿਹੜੇ ਸਰੋਂ ਦਿਖਾਈ ਉਹ ਸਰੋਂ ਹੀ ਸੀਗੀ ਨਾ ਪੱਕਾ ਤੇ ਇਹਦੇ ਨਾਲ ਹੀ ਨਾ ਵਲੌਗ ਦਾ ਇੱਥੇ ਐਂਡ ਕਰ ਦਿੰਨੇ ਆ ਬਹੁਤ ਵੱਡੀ ਵੀਡੀਓ ਹੋ ਜਾਣੀ ਤੇ ਅੱਜ ਮੈਂ ਹੱਥ ਨਹੀਂ ਪਚਕਣਾ ਕਿ ਹੱਥ ਵਿੱਚ ਵੀ ਕੁਝ ਫੜਿਆ ਪਿਆ ਮੈਂ ਉਹ ਤੁਹਾਨੂੰ ਕੀ ਦੱਸਾਂ ਮੈਂ ਹੁਣ ਦਿਖਾਣਾ ਨਹੀਂ ਕਹਿੰਦੀ ਨਹੀਂ ਦਿਖਾ ਕੋਈ ਹੋਰ ਚੀਜ਼ ਫੜ ਲਈ ਮੈਂ ਜੜੀ ਬੂਟੀ ਹੈ ਇਹ ਕਹਿੰਦੀ ਨਹੀਂ ਉਹ ਨਹੀਂ ਦੱਸਣਾ ਉਹ ਸਰਪ੍ਰਾਈਜ਼ ਰਹਿਣ ਦਿਓ ਤੁਸੀਂ ਇਸ ਕਰਕੇ ਆਪਾਂ ਇਹ ਵਲੌਗ ਦਾ ਕਰਦੇ ਹਾਂ ਐਂਡ ਤੇ ਅਗਲੇ ਵਲੌਗ 'ਚ ਫਿਰ ਕੁਝ ਨਵਾਂ ਲੈ ਕੇ ਮਿਲਾਂਗੇ ਜੇ ਵੀਡੀਓ ਤੁਹਾਨੂੰ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਿਓ ਮਿਲਾਂਗੇ ਅਗਲੀ ਨਵੀਂ ਵੀਡੀਓ ਵਿੱਚ ਤੁਹਾਨੂੰ ਹੱਥ ਉੱਪਰ ਬਾਏ ਬਾਏ ਵਾਦੀਓ ਹੱਥ ਉੱਪਰ ਨਹੀਂ ਮੈਂ ਕਹਿੰਦੇ ਓਕੇ ਬਾਏ ਬਾਏ ਲਵ ਯੂ ਗਾਇਜ਼।